भावें समय समय दियां सरकारां वल्लों विकास दे दावे कीते जांदे ने, हर बार चोणां दे विच विकास दे नां उत्ते वोट मंगी जांदी है, लेकिन जमीनी हालात ये ने कि साडे लोक ने जिहड़े ओह माड़े हालातां विच रहण लई मजबूर ने, गंदा पानी पीण लई अते गंदगी दे विच रहण लई मजबूर ने। अजिहा ही माहौल नज़र आया मुल्लांपुर दाखां दे वार्ड नंबर 6 दे विच, जिते सीवरेज का पानी आले दुआले के इलाके भर चुकया है, ओवरफ्लो होकर कई प्लाटा अते गलियां दे विच पानी भर चुकया है, थां थां उत्ते खड्डे हो चुके ने, जिस करके बीमारियां ने जिहड़ियां ओह फैल रही ने। इलाके दे निवासी ने जिहड़े ओह चमड़ी दियां बीमारियां दे शिकार हो रहे ने, अते बच्चे ने जिहड़े उन्हां दी भी हालत काफ़ी खराब दसी जा रही है, तां इलाका वासियां विच भारी रोस है। जदों पत्रकारां दी टीम मौके उत्ते पहुंची तां उदों इन्हां हालातां दा खुलासा होया, तां पूरे मामले बारे की कहना है स्थानक लोकां दा, आओ देखदे हां। नाम की तुहाडा जी? नाम मेरा जगशीर सिंह जी। आप निष्काम गऊ सेवा सोसायटी इतने सेवता जख्मी गऊं की गऊशाला बनी है। इलाके की समस्या है कि अपने महीने तो उपर हो गया जी, इतने पानी की बहुत वड्डी समस्या, सीवरेज थां थां टुटे पए ने, थां थां सप्पड़ लगे पए ने, पानी के थां थां टोए पट्टे हुए हैं, क्योंकि रात को कई मुसाफिर जाते हैं आने जाने टोए के भी डिग पेंदे आ, ते पानी दे बच्चा देखो किन्ने टाइम हो गया जी, पानी का कोई हल नहीं हो रहा, कई सालों तो कई सरकार आईया गई, पर जो वोटा आदि उदो याद आता महला, उदू पहला किसी नहीं याद आता, और वोटा इतने वोटा मंगना थोड़े सामने आ, महीना रेंदियाँ वोटा सारे हो गए, पर हूँ सानू इतने सली दे जाते भी असं अज करके जाने कल करके जाने, कोई नहीं आता जी, इतने लाइटा की बहुत वड्डी समस्या, रात को कोई लाइट नहीं जगती, तो नाल ही इतने आ देखो पानी दे हुण घरों घर पानी का बहुत समस्या वा, बीबियां बेचारियां कदे कदे बाल्टियां चक के जांदियां, कदे किते जांदियां जी, बहुत औखा वा पानी का, क्योंकि एक इन्हां दा घर का काम हुंदा, एक पानी ढोण का बहुत औखा हुंदा है, जिवें पुराने जमाने च आपां खूह दे उत्तों पानी, जिवें आपां पुराने जमाने विच खूह तों पानी लैके आउंदे जी, उह हाल होया पिया जी, क्योंकि जिवें राजस्थान दे विच पानी दी काल पै गया, उसे तरह ही साडे महल्ले विच पानी दा काल, थोड़े टाइम पहलां आ जिवें पानी खड़ा सीगा इत्थे बीमारियां लगियां, उसे तरह हुण फिर बीमारियां महल्ले विच पहुंच चुकियां हन, कई घरां दे अपने मूहरी मोहतबर सज्जण बीमार पए हन, जिन्हां दा फोड़े फैंसियां ते नाल बीमारी नाल पीड़ित हन, असीं बेनती करना चाहुंदे हां कि दीप नगर महला इत्थे देखा जाए, सरकारां नूं बेनती करदे हां कि तुसीं एक बार जरूर इत्थे आके देखो इहदा हल करो, क्योंकि महल्ले वाले बहुत दुखी हन, नगर निवासी बहुत दुखी, लंघण करन नूं बहुत औखे हन, इन्नियां असीं बेनतियां करदे हां, ते पत्रकार वीरां राहीं असीं सारे वीरां दा धन्नवाद करदे हां जिहड़े इन्हां ने आके इत्थे सार लई महल्ले निवासियां दी। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਦੀਪ ਸਿੰਘ ਆ ਜੀ, ਦੀਪ ਨਗਰ ਰਕਬਾ ਰੋਡ ਜ਼ਿਲ੍ਹਾ ਲੁਧਿਆਣਾ ਜੀ। ਸਮੱਸਿਆ ਪਾਣੀ ਦੀ ਆ ਜੀ, ਬਹੁਤ ਦੋ ਹਫ਼ਤਿਆਂ ਤੋਂ ਪਾਣੀ ਇੰਨਾ ਗੰਦਾ ਆ ਰਿਹਾ, ਕਹਿਣ ਦਾ ਭਾਵ ਵੀ ਲੋਕ ਬਿਮਾਰ ਪਏ ਘਰਾਂ 'ਚੋਂ, ਅੱਜ ਵੀ ਜਿੰਨੇ ਕੁ ਲੋਕ ਉੱਠੇ ਬਿਮਾਰ, ਆਂਟੀ ਹੁਣੇ ਆ ਬਾਬਾ ਸਾਡਾ ਬਿਮਾਰ ਆ, ਬਹੁਤ ਬੁਰਾ ਹਾਲ ਆ, ਇਹਨੂੰ ਪੁੱਛ ਕੇ ਦੇਖੋ ਕੀ ਹਾਲ ਹੈ, ਘਰਾਂ 'ਚ ਦਵਾਈ ਲੈਣ ਨੂੰ ਪੈਸਾ ਨਹੀਂ ਲੋਕਾਂ ਕੋਲੇ, ਅੱਕ ਕੇ ਇਹ ਆਵਾਜ਼ ਸਾਨੂੰ ਉਠਾਉਣੀ ਪਈ ਅੱਜ ਵੀ ਅਸੀਂ ਇਹ ਰੌਲਾ ਪਾਈਏ, ਲੋਕ ਕਿੰਨਾ ਕੁ ਟਾਈਮ ਚੁੱਪ ਰਹਿਣਗੇ, ਗਰੀਬ ਬੰਦਾ ਕੋਈ ਬੋਲਦਾ ਨਹੀਂ, ਅਸੀਂ ਵੀ ਮੱਧ ਵਰਗ ਬੰਦੇ ਹਾਂ, ਗਰੀਬ ਹਾਂ, ਪਰ ਅਸੀਂ ਬੋਲਦੇ ਹਾਂ ਇਸ ਲਈ ਆਪਦੇ ਹੱਕ ਲਈ, ਇਦੂ ਮਰਨਾ ਗੰਦਾ ਪਾਣੀ ਪੀ ਕੇ ਮਰਨਾ ਬੋਲੋ, ਇਦੂ ਲੋਕ ਅੱਜ ਨਿਕਲਿਆ ਘਰਾਂ 'ਚੋਂ ਇਸੇ ਕਰਕੇ ਨਿਕਲੇ ਨੇ, ਇਹ ਗੰਦੇ ਪਾਣੀ ਕਾਰਨ ਹੀ ਬਿਮਾਰੀਆਂ ਨੇ, ਲੋਕ ਸਾਰਾ ਪਰਿਵਾਰ ਬਿਮਾਰ ਪਿਆ ਵਾ, ਇਹਨਾਂ ਦੇ ਬੱਚੇ ਬਿਮਾਰ ਨੇ, ਇਹਨਾਂ ਨੇ ਆਪ ਆ ਕੇ ਦੱਸਿਆ ਘਰੇ, ਇਹ ਦੋ ਹਫ਼ਤਿਆਂ ਤੋਂ ਉੱਤੇ ਹੀ ਹੈ ਜੀ ਕੰਮ, ਅੱਜ ਕਿਸੇ ਦੇ ਘਰੇ ਪਾਣੀ ਭਰਨ ਗਏ ਜੀ ਮੋਟਰ ਤੋਂ, ਉਹਨਾਂ ਨੇ ਵੀ ਗੇਟ ਲਾ ਲਿਆ ਜੀ, ਉਹਨਾਂ ਨੇ ਭਰ ਨਹੀਂ ਦਿੱਤਾ, ਕਹਿੰਦੇ ਭਰ ਨਹੀਂ ਦਿੱਤਾ, ਆ ਬਾਬੇ ਨੂੰ ਪੁੱਛ ਲਾ, ਇਹਨਾਂ ਦਾ ਜਵਾਕ ਮੁੜ ਕੇ ਗਿਆ, ਮਹੀਆ ਜਿਨ੍ਹਾਂ ਦੇ ਹੁਣ ਘਰੋਂ ਭਰਦੇ ਸੀ ਉਹਨਾਂ ਨੇ ਵੀ ਅੱਜ ਜਵਾਬ ਦਿੱਤਾ ਜੀ, ਘਰੋਂ ਮੋਟਰਾਂ ਤੋਂ ਭਰਦੇ, ਕੈਨੀਆਂ ਬੋਤਲਾਂ ਚੱਕਦੇ ਸੀਗੇ, ਇਹਦੇ ਕੋਲ ਏਡੇ ਟੈਂਕਰ ਆ ਵੀ ਭਰ ਕੇ ਲੈ ਲੈਣ, ਨਹਾਉਣ ਤੋਂ ਤਰਸੇ ਪਏ ਹਾਂ ਅਸੀਂ ਤਾਂ ਜੀ, ਕੰਮਾਂ ਕਾਰਾਂ 'ਤੇ ਜਾਣ ਵਾਲੇ ਹਾਂ ਅਸੀਂ, ਨਹਾਉਣ ਇਕੱਲਿਓ ਵੀ ਤਰਸੇ ਪਏ ਹਾਂ, ਇੰਨਾ ਇੰਨਾ ਤੁਹਾਡੇ ਸਾਹਮਣੇ ਦਿਨ ਦੇ ਟਾਈਮ ਮੱਛਰ ਫਿਰਦੇ, ਰਾਤ ਨੂੰ ਤਾਂ ਸਾਨੂੰ ਚੱਕਣ ਵਾਲਾ ਕੰਮ ਹੀ ਆ ਜੀ, ਸਾਡੇ ਘਰਾਂ 'ਚ ਕੋਈ ਏਸੀ ਨਹੀਂ, ਪੱਖੇ ਮਸਾ ਚੱਲਦੇ ਨੇ, ਗਰੀਬਾਂ ਰੋਜ਼ ਦੀ ਦਿਹਾੜੀ ਕਰਕੇ ਖਾਣ ਵਾਲੇ ਬੰਦੇ ਆ ਜੀ, ਮੰਗ ਤਾਂ ਇਹ ਆ ਜੀ ਸਾਡਾ ਇੱਥੇ ਦੇਸ਼ ਦਾ ਤਾਂ ਚਲਾਉਣਾ ਵੱਖਰੀ ਗੱਲ ਆ, ਸਾਡਾ ਏਰੀਆ ਹੀ ਠੀਕ ਕਰੋ ਜੀ ਪਹਿਲਾਂ, ਸਭ ਤੋਂ ਵਧੀਆ ਗੱਲ ਆ, ਸਾਡੇ ਲੋਕ ਜਿੰਨੇ ਆ ਬਿਮਾਰ ਨੇ ਏਰੀਏ ਦੇ, ਇਹਨਾਂ ਨੂੰ ਪਾਣੀ ਸਹੀ ਚਾਹੀਦਾ, ਮੈਂ ਮੈਨੂੰ ਖੁਦ ਨੂੰ ਚਾਹੀਦਾ, ਮੈਂ ਖੁਦ ਮਾਰਾਂ, ਮੇਰੇ ਆਪਦੇ ਲੱਤਾਂ ਦੇ ਫੋੜੇ ਹੋਏ ਪਏ ਨੇ, ਸਾਰੀ ਜ਼ਿੰਦਗੀ ਫੋੜੇ ਨਹੀਂ ਹੋਏ ਤੇ ਲੱਤਾਂ ਦੇ ਫੋੜੇ ਹੋ ਗਏ ਪਾਣੀ ਕਰਨ। ਨਾਮ ਕੀ ਤੁਹਾਡਾ? ਮੇਰਾ ਨਾਮ ਸੁਰੇਸ਼ ਕੁਮਾਰ ਜੀ। ਤੁਸੀਂ ਮੱਲੇ 'ਚ ਰਹਿ ਰਹੇ ਹੋ? ਹਾਂਜੀ। ਕੀ ਸਮੱਸਿਆ ਕੀ ਪਾਣੀ ਦੀ? ਸਮੱਸਿਆ ਜੀ ਪਾਣੀ ਦੀ ਸੀਵਰੇਜ ਦੀ ਹੈ ਜੀ, ਇੱਥੇ 24 ਘੰਟੇ ਓਵਰਫਲੋ ਰਹਿੰਦਾ,
ਪਾਣੀ ਨਿਕਲਦਾ ਨਗਰ ਕੌਂਸਲ ਪਾਣੀ ਓਵਰਫਲੋ ਦਾ ਵਜ੍ਹਾ ਕਾਰਨ ਕੀ ਹੈ ਜੀ ਨਗਰ ਕੌਂਸਲ ਐਸਟੀਪੀ ਨਹੀਂ ਚੱਲਦਾ ਜੀ ਜਿਹੜਾ ਮੇਨ ਐਸਟੀਪੀ ਪਲਾਂਟ ਹੈ ਇਹਨਾਂ ਦਾ ਉਹ ਬਿਲਕੁਲ ਬੰਦ ਪਿਆ ਜੀ ਜੀਰੋ ਤੇ ਬੈਠਾ ਉੱਥੇ 17 ਮੋਟਰ ਨੇ 17 ਮੋਟਰ ਜੋ ਇੱਕ ਮੋਟਰ ਕੰਮ ਕਰਦੀ ਹੈ ਬਾਕੀ ਪੂਰਾ ਪਲਾਂਟ ਖਤਮ ਡੱਡੇਗਾ ਜੀ ਸਭ ਤੋਂ ਵੱਡੀ ਦੇਣ ਇਹ ਐਸਟੀਪੀ ਦੀ ਹੈ ਜੇ ਪਾਣੀ ਗਾਂ ਜਾਊਗਾ ਤਾਂ ਹੀ ਇਧਰੋਂ ਪਾਣੀ ਤੁਰੂਗਾ ਇਹ ਨਗਰ ਕੌਂਸਲ ਜਾਣੇ ਜੀ ਨਗਰ ਫੈਕਟਰੀ ਨਗਰ ਕੌਂਸਲ ਨੇ ਪਾਸ ਕੀਤੀ ਹੈ ਨਗਰ ਕੌਂਸਲ ਦੇਖੇ ਪਹਿਲੀ ਗੱਲ ਤਾਂ ਜੀ ਇਹ ਹੈ ਵੀ ਮੈਂ ਇਸ ਸਮੱਸਿਆ ਨੂੰ ਤਕਰੀਬਨ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਬਾਚ ਰਿਹਾ ਹੈਗਾ ਸਮੇਂ ਸਮੇਂ ਦੇ ਉੱਤੇ ਆ ਕੇ ਮਹੱਲਾ ਨਿਵਾਸੀਆਂ ਨੂੰ ਨਾਲ ਲੈ ਕੇ ਸੰਬੰਧਿਤ ਅਧਿਕਾਰੀਆਂ ਨੂੰ ਮਿਲਿਆ ਵੀ ਹਾਂ ਅਤੇ ਈਵਨ ਇੱਥੇ ਤੱਕ ਵੀ ਲੁਧਿਆਣੇ ਡੀ ਸੀ ਦਫ਼ਤਰ ਜਾ ਕੇ ਡੀ ਸੀ ਸਾਹਿਬ ਨੂੰ ਅਤੇ ਐਸ ਡੀ ਐਮ ਸਾਹਿਬ ਦੇ ਧਿਆਨ ਦੇ ਵਿੱਚ ਲੈ ਕੇ ਆਉਂਦਾ ਹੈਗਾ ਬਈ ਦੀਪਨਗਰ ਦੇ ਵਿੱਚ ਜਿਹੜਾ ਵਾਟਰ ਸਪਲਾਈ ਦਾ ਪਾਣੀ ਆ ਉਹ ਸੀਵਰੇਜ ਦੀਆਂ ਪਾਈਪਾਂ ਦੇ ਵਿੱਚ ਮਿਕਸ ਹੋ ਕੇ ਲੋਕਾਂ ਨੂੰ ਉਹ ਪਾਣੀ ਆ ਜਿਹੜਾ ਉਹ ਪੀਣ ਯੋਗ ਆ ਜਿਹੜਾ ਉਹ ਮਿਲ ਰਿਹਾ ਹੈਗਾ ਜਿਹਦੇ ਨਾਲ ਕਿਸੇ ਵੀ ਟਾਈਮ ਗੰਭੀਰ ਬਿਮਾਰੀਆਂ ਨੇ ਜਿਹੜੀਆਂ ਉਹਨਾਂ ਨੂੰ ਸੱਦਾ ਦਿੱਤਾ ਜਾ ਰਿਹਾ ਮੁਹੱਲੇ ਦੇ ਵਿੱਚ ਬਿਮਾਰੀਆਂ ਫੈਲ ਸਕਦੀਆਂ ਨੇ ਇਹਦੇ ਲਈ ਜਲਦੀ ਤੋਂ ਜਲਦੀ ਇਹਨਾਂ ਨੂੰ ਹੱਲ ਕਰਕੇ ਦਿੱਤਾ ਜਾਵੇ ਉਹਨਾਂ ਨੇ ਸਾਨੂੰ ਪੀਓ ਸਾਹਿਬ ਨੂੰ ਮੌਕੇ 'ਤੇ ਫੋਨ ਲਾ ਕੇ ਕਿਹਾ ਵੀ ਦੋ ਦਿਨਾਂ ਦੇ ਵਿੱਚ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਪਰ ਦੋ ਦਿਨ ਕਿ ਅੱਜ ਉਹਦੇ ਨਾਲ ਕਿ 5 ਦਿਨ ਹੋ ਚੱਲੇ ਨੇ ਉਹ ਸਮੱਸਿਆ ਜਿਹੜੀ ਜਿਉਂ ਦੀ ਤਿਉਂ ਖੜੀ ਹੈਗੀ ਆ ਮੈਂ ਇਸ ਗੱਲ ਦਾ ਗਵਾਹ ਹਾਂ ਸਾਡੀ ਸਰਕਾਰ ਆ ਸਾਡੀ ਸਰਕਾਰ ਦਾ ਮੁੱਖ ਮਨੋਰਥ ਆ ਵੀ ਲੋਕਾਂ ਦੀਆਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਪੀਣ ਵਾਲੇ ਪਾਣੀ ਦੀ ਜਿਹੜੀ ਸਮੱਸਿਆ ਹੈਗੀ ਆ ਸੀਵਰੇਜ ਦੀ ਸਮੱਸਿਆ ਉਹ ਸਾਰਿਆਂ ਨਾਲੋਂ ਪਹਿਲ ਦੇ ਆਧਾਰ 'ਤੇ ਅਸੀਂ ਹੱਲ ਕਰਨੀਆਂ ਨੇ ਸੰਬੰਧਿਤ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਉਣ ਦੇ ਬਾਵਜੂਦ ਵੀ ਇਹ ਮਸਲਾ ਹੱਲ ਨਹੀਂ ਹੋ ਸਕਿਆ ਗਾ ਇਸ ਦੇ ਲਈ ਮੈਂ ਸਮਝਦਾ ਇਹ ਸੰਬੰਧਿਤ ਅਧਿਕਾਰੀ ਨੇ ਜਿਹੜੇ ਜ਼ਿੰਮੇਵਾਰ ਹੈਗੇ ਨੇ ਇਹਨਾਂ ਨੂੰ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਕਰਵਾਉਣਾ ਚਾਹੀਦਾ ਸੀ ਉਹਨਾਂ ਨੇ ਇਹਨਾਂ ਪਿਛਲੇ 3-4 ਦਿਨਾਂ ਦੇ ਵਿੱਚ ਆਪਣੇ ਕਰਮਚਾਰੀਆਂ ਨੂੰ ਲਾ ਕੇ ਇਹ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ ਪਰ ਉਹ ਨਹੀਂ ਹੋ ਸਕਿਆ ਮੈਂ ਕਹਿੰਦਾ ਜੇ ਉਹਨਾਂ ਤੋਂ ਨਹੀਂ ਹੱਲ ਹੋ ਸਕਿਆ ਉਹ ਸੰਬੰਧਿਤ ਅਧਿਕਾਰੀਆਂ ਨੂੰ ਦੱਸਣ ਆਪੇ ਉਹ ਉੱਚਿਤ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲੈ ਕੇ ਆਉਣ ਅਤੇ ਇੱਥੇ ਮਸਲਾ ਬੰਦੇ ਹੋਰ ਨਵੇਂ ਭੇਜ ਕੇ ਜਿਹੜੇ ਇਹਦੇ ਤਕਨੀਕ ਦੇ ਨਾਲ ਜਿਹੜੇ ਕੰਮ ਕਰ ਸਕਦੇ ਨੇ ਉਹਨਾਂ ਤੋਂ ਕੰਮ ਕਰਵਾਉਣਾ ਚਾਹੀਦਾ ਹੈਗਾ ਨਹੀਂ ਤਾਂ ਉਹ ਦਿਨ ਦੂਰ ਨਹੀਂ ਹੈ ਜਦੋਂ ਤਾਂ ਕਿ ਲੋਕਾਂ ਨੂੰ ਗੰਭੀਰ ਬਿਮਾਰੀਆਂ ਜਿਹੜੇ ਆਪਣੇ ਜਕੜ ਦੇ ਵਿੱਚ ਲੈ ਲੈਣਗੀਆਂ ਇਸ ਦੇ ਲਈ ਮੈਂ ਸਮਝਦਾ ਵਾਂ ਕਿ ਮਹੱਲਾ ਨਿਵਾਸੀਆਂ ਦੀ ਬਿਲਕੁਲ ਗੱਲ ਸਹੀ ਹੈਗੀ ਆ ਕਿ ਵੀ ਪੀਣ ਵਾਲੇ ਪਾਣੀ ਦੀ ਜਿੱਥੇ ਸਮੱਸਿਆ ਉੱਥੇ ਆ ਜਿਹੜਾ ਸੀਵਰੇਜ ਦਾ ਪਾਣੀ ਇੱਥੇ ਖੜਾ ਵਾ ਇਹ ਇਹਦੇ ਨਾਲ ਡੇਂਗੂ ਨੂੰ ਸੱਦਾ ਦਿੱਤਾ ਜਾ ਰਿਹਾ ਹੈਗਾ ਵਾ ਮੱਛਰ ਉਹਦੇ ਨਾਲ ਕਿ ਤੁਸੀਂ ਦੇਖੋ ਵੀ ਕਿਵੇਂ ਮੱਛਰ ਇੱਥੇ ਖੜਾ ਹੈਗਾ ਵਾ ਬਹੁਤ ਬੁਰਾ ਹਾਲ ਹੈਗਾ ਵਾ ਇਸ ਕਰਕੇ ਪਾਣੀ ਇਹਦੇ ਨਿਕਾਸੀ ਦਾ ਪ੍ਰਬੰਧ ਆ ਜਿਹੜਾ ਜ਼ਰੂਰ ਕਰਨਾ ਚਾਹੀਦਾ ਹੈਗਾ ਇਸ ਪੀਣ ਵਾਲੇ ਪਾਣੀ ਦੀ ਸਮੱਸਿਆ ਠੀਕ ਹੈ ਪਾਣੀ ਉਹ ਠੀਕ ਨਹੀਂ ਹੋਇਆ ਇਹ ਸਾਡੇ ਸੀਵਰੇਜ ਵਾਲੇ ਸੰਬੰਧਿਤ ਅਧਿਕਾਰੀਆਂ ਵਾਟਰ ਸਪਲਾਈ ਵਾਲਿਆਂ ਨੂੰ ਇਹ ਜਿਹੜਾ ਫਾਲਟ ਹੈਗਾ ਉਹ ਨਹੀਂ ਹਾਲੇ ਤੱਕ ਪਤਾ ਲੱਗ ਸਕਿਆ ਹੈਗਾ ਉਹਨਾਂ ਚਿਰ ਅਸੀਂ ਨਗਰ ਕੌਂਸਲ ਵੱਲੋਂ ਪਾਣੀ ਵਾਲਾ ਟੈਂਕਰ ਭਰ ਕੇ ਇਹਨਾਂ ਨੂੰ ਪਾਣੀ ਵਾਲਾ ਪੀਣਾ ਜਿਹੜਾ ਪੀਣ ਵਾਲਾ ਪਾਣੀ ਆ ਉਹਦੀ ਸਪਲਾਈ ਆ ਜਿਹੜੀ ਅਸੀਂ ਉਹ ਬਰਕਰਾਰ ਰੱਖੀ ਹੋਈ ਆ ਜਿੰਨਾ ਚਿਰ ਉਹਦੇ ਨਾਲ ਕਿ ਸਪਲਾਈ ਠੀਕ ਨਹੀਂ ਹੁੰਦਾ ਚਿਰ ਉਹਦੇ ਨਾਲ ਪਾਣੀ ਵਾਲੇ ਟੈਂਕਰ ਦੇ ਰਾਹੀਂ ਪੀਣ ਵਾਲਾ ਪਾਣੀ ਸਪਲਾਈ ਕੀਤਾ ਜਾਂਦਾ 7-8 ਸਾਲ ਪਹਿਲਾਂ ਵੀ ਇਸੇ ਹੀ ਟੀਪੈਡ ਦੇ ਜਿੱਥੇ ਹੁਣ ਲੀਕੇਜ ਹੋ ਰਿਹਾ ਮਿਕਸ ਹੋ ਕੇ ਪਾਣੀ ਜਾ ਰਿਹਾ ਇਹੀ ਸਮੱਸਿਆ ਸੀ ਅੱਜ ਤੋਂ 7-8 ਸਾਲ ਪਹਿਲਾਂ ਉਦੋਂ ਵੀ ਨਹੀਂ ਹੋਈ ਸਰਕਾਰਾਂ ਕਰਦੀਆਂ ਕੀ ਆ ਪਿਛਲੀ ਸਰਕਾਰ ਨੂੰ ਕੁਝ ਕੀਤਾ ਡੇਢ ਸਾਲ ਮੌਜੂਦਾ ਸਰਕਾਰ ਨੂੰ ਹੋ ਗਿਆ ਕਾਰਨ ਕੀ ਆ ਅਜੇ ਤੱਕ ਕਿਉਂ ਨਹੀਂ ਸਮੱਸਿਆ ਇਹ ਸਮੱਸਿਆ ਇਹ ਜਿਹੜਾ ਸਾਡਾ ਐਸਟੀਪੀ ਪਲਾਂਟ ਹੈਗਾ ਨਗਰ ਕੌਂਸਲ ਦਾ ਹੈਗਾ ਉਹਦੇ ਵੱਲ ਉਚੇਚੇ ਤੌਰ ਤੇ ਧਿਆਨ ਦੇਣ ਦੀ ਲੋੜ ਹੈ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਪਹਿਲਾਂ ਇਹ ਗਲਾਡਾ ਕੋਲੇ ਸੀ ਹੁਣ ਸੀਵਰੇਜ ਬੋਰਡ ਕੋਲੇ ਆ ਉਹਨਾਂ ਨੇ ਕੋਈ ਇਹ ਸਮੱਸਿਆ ਵੱਲ ਧਿਆਨ ਨਹੀਂ ਦਿੱਤਾ ਹੈਗਾ ਜ਼ਰੂਰੀ ਹੈ ਇਹਦਾ ਵੱਧ ਤੋਂ ਵੱਧ ਧਿਆਨ ਦੇ ਕੇ ਜਿਹੜੀਆਂ ਉੱਥੇ 17 ਮੋਟਰਾਂ ਕੰਮ ਕਰ ਰਹੀਆਂ ਸਿਰਫ 2 ਮੋਟਰਾਂ ਕੰਮ ਕਰਦੀਆਂ ਨੇ ਉਹਦੇ ਨਾਲ ਕਿੰਨਾ ਕੁ ਉਹਦਾ ਨਾ ਕੀ ਪਾਣੀ ਆ ਜਿਹੜਾ ਉਹ ਸੀਵਰੇਜ ਦਾ ਉਹ ਟ੍ਰੀਟ ਹੋ ਕੇ ਬਾਹਰ ਜਾਊਗਾ ਇਹ ਵੀ ਵੇਖਣ ਵਾਲੀ ਗੱਲ ਹੈਗੀ ਆ ਇਹਨਾਂ ਨੂੰ ਸੰਬੰਧਿਤ ਅਧਿਕਾਰੀਆਂ ਨੂੰ ਸਮੇਂ ਸਮੇਂ ਤੇ ਤਾਕੀਦ ਕਰਦਾ ਰਿਹਾ ਕਿ ਆਓ ਜਿਹੜਾ ਟ੍ਰੀਟਮੈਂਟ ਦਾ ਪਲਾਂਟ ਹੈ ਉਹਦੇ ਵਿੱਚ ਜੇ ਕੋਈ ਖਾਮੀ ਹੈਗੀ ਲਿਆਓ ਸਾਡੇ ਧਿਆਨ ਦੇ ਵਿੱਚ ਦੱਸੋ ਜੇ ਕੋਈ ਮੋਟਰਾਂ ਨਵੀਆਂ ਪੈਣਾ ਮੋਟਰਾਂ ਨਵੀਆਂ ਲੈ ਕੇ ਆਵਾਂਗੇ ਸਰਕਾਰ ਨੇ ਕਿਹਾ ਇਸ ਗੱਲ ਨੂੰ ਵੀ ਜੇ ਵੀ ਕੋਈ ਖਾਮੀ ਹੈਗੀ ਆ ਮੋਟਰਾਂ ਨਵੀਆਂ ਲੈ ਕੇ ਨਵੀਆਂ ਲੈ ਕੇ ਆਓ ਉਹਦਾ ਐਸਟੀਮੇਟ ਬਣਾ ਕੇ ਨਵੀਆਂ ਤੋਂ ਨਵੀਆਂ ਲਿਆ ਕੇ ਜਲਦੀ ਅਸੀਂ ਸ਼ੁਰੂ ਕਰਾਂਗੇ ਉਹ ਤਾਂ ਗੱਲ ਇਹ ਹੈ ਜੀ ਜਿੱਥੇ ਤੱਕ ਇਹ ਸੰਬੰਧ ਇਹਨਾਂ ਨੂੰ ਪਤਾ ਹੈਗਾ ਬਈ ਉਹ ਫੈਕਟਰੀ ਦਾ ਜਿਹੜਾ ਪਾਣੀ ਹੈਗਾ ਪਰ ਉਹਨਾਂ ਦੇ ਦੱਸਣ ਮੁਤਾਬਕ ਕੁਛ ਮੈਂ ਆਪ ਵੀ ਵੇਖਿਆ ਹੈਗਾ ਉਹਨਾਂ ਦਾ ਟ੍ਰੀਟਮੈਂਟ ਪਲਾਂਟ ਉਹਦਾ ਵੱਖਰਾ ਲਾਇਆ ਪਾਣੀ ਟ੍ਰੀਟ ਹੋ ਕੇ ਵੱਖਰੇ ਪੈਪ ਰਾਹੀਂ ਉਹਨਾਂ ਦਾ ਪਾਣੀ ਸੀਵਰੇਜ ਦੇ ਵਿੱਚ ਜਾਂਦਾ ਹੈਗਾ ਫਿਰ ਵੀ ਜੇ ਉਹਨਾਂ ਦੇ ਪਾਣੀ ਦੇ ਕਰਕੇ ਕੋਈ ਸਮੱਸਿਆ ਆਉਂਦੀ ਆ ਚਾਹੇ ਕੋਈ ਵੀ ਹੋਵੇ ਚਾਹੇ ਸਰਕਾਰ ਦਾ ਉਹਦਾ ਨਾ ਕਿ ਸਮਰਥਕ ਹੋਵੇ ਸਰਕਾਰੀ ਬੰਦੇ ਦੀ ਹੋਵੇ ਸਰਕਾਰ ਦੇ ਕਿਸੇ ਦੀ
चाहे बलविंदर सिंह की क्यों भी ना हो, जेकर काम गलत है तो गलत वे खिलाफ कानूनी कार्रवाई करी जाऊगी। मैं संबंधित अधिकारियों तकीद करदा जे फैक्ट्री का दोष बनता हैगा वो पड़ताल करके जे वो दोषी पाया जाता खिलाफ कानूनी कार्रवाई करी जाए, मैं उन्होंने नाल।